रहीम अल्लाहुम्मा कुनले वलिय कल हुज्जते इब्निल हसन सलवातुका अलैहि व अला आबाइही फी हाज़िहि सात व फी कुल्ले सात वलियन व हाफिजन व कायदन व नासिरन व दलीलन व आयना हता तुस्के नहु अर्जका तो अनु अतुमते अहु फी हतवीला या रब्बा मुहम्मद व आले मुहम्मद सल्ले अला मुहम्मद व आले मुहम्मद व अज्जिल फरज सारा मजमा एक दफा बावाज़े बुलंद सलवात पढ़ो तकलीफ करो एक दफा वात भी उच्चे आवाज नाल सलवात पढ़ो सलवात यो जी सुनाओ जो हर मवाली ते जन्नत वाजिब हो वे अल्लाह नाराय तकबीर नाराय रिसालत नाराय हैदरी हुसैनियत यजीदियत मोहम्मद वाले मोहम्मद दुश्मन तलानत सलवात बावाज़े बुलंद पंजा पाकां दी शान दे विच जनाब फिजा बयान कीते पंजा पाकां दे शान दे विच जनाब फिजा बयान कीते खुदा ने सारी खुदाई कोलू वधीक पंजां दा शान कीते खुदा ने सारी खुदाई कोलू वधीक पंजां दा शान कीते समझ के पंजां दा दर पनाहगा नजूल रब दे कुरान कीते जनाब फिजा दसेंदी रह गई ये पंज फैज़े खुदा दा गंजन खुदा दी सारी खुदाई अंजे पंज सारी खुदाई तू अंजन जनाब फिजा दसेंदी रह गई ये पंज फैज़े खुदा दा गंजन खुदा दी यकी खुदाई अंजे पंज सारी खुदाई तू अंजन पिंडिया ले उं बेहया ते खुदा भी रांझे जैन दे उत्ते ए पांज रांझन मैं मसायब ता आख ना सकदा सैदां दी दर्द भरी कहानी सुनावण तो पहले सरैकी दा एक शेर सुने ना जदा मैं मर वजा मेरे मुंह ते लवाहे खाक करबल दी एक दफा वत सुनो जदा मैं मर वजा मेरे मुंह ते लवाहे खाक करबल दी क्यों इहो हिको बहाना है खुदा को मुंह दिखावण दा मैं नौकर लख दफा खा जदा मैं मर वजा मेरे मुंह ते लवाहे खाक कर बल दी इहो हिको बहाना है खुदा को मुंह दिखावण दा
ਬੀਬੀ ਦੀ ਕੈਦ ਤੇ ਸ਼ਬੀਰ ਦਾ ਸਜਦਾ ਬੀਬੀ ਦੀ ਕੈਦ ਤੇ ਸ਼ਬੀਰ ਦਾ ਸਜਦਾ ਦੋ ਲਫਜ਼ਾਂ ਦੀ ਤਫਸੀਰ ਹੈ ਦੀਨ ਖੁਦਾ ਦਾ ਪਿੰਡੀ ਵਾਲੇ ਖਸੂਸੀ ਤਵੱਜੋ ਬੀਬੀ ਦੀ ਕੈਦ ਤੇ ਸ਼ਬੀਰ ਦਾ ਸਜਦਾ ਦੋ ਲਫਜ਼ਾਂ ਦੀ ਤਫਸੀਰ ਹੈ ਦੀਨ ਖੁਦਾ ਦਾ ਕਿਉਂ ਝੜ ਬਣ ਕੇ ਵਧਾ ਰੋਂਦਾ ਹੈ ਅਸਮਾਨ ਤੇ ਅੱਜ ਤਾਈਂ ਇੱਕ ਟੁਕੜਾ ਉਡਰਦਾ ਹੋਇਆ ਬੀਬੀ ਦੀ ਰਿਦਾ ਦਾ الشيطان الرجيم بسم الله الرحمن الرحيم عاقبت للمتقين وجنة للمؤمنين السلام على أشرف الأنبياء والمرسلين سيد مشرق والمغرب جد الحسن والحسن ਚਾਦਰ ਹਾਜ਼ਰ ਹੈ ਇੱਕ ਦਫਾ ਵੱਧ ਸੁਣ ਆਓ ਜੀ ਆਓ ਆਓ ਲੱਗੇ ਆਓ ਲਿਆ ਜੇ ਹੁਸੈਨ ਇੱਕ ਦਫਾ ਵੱਧ ਸੁਣੋ ਮੈਂ ਨਾ ਕਰ ਭੇਣ ਦੀ ਚਾਦਰ ਹਾਜ਼ਰ ਹੈ ਮੈਂ ਨੌਕਰਾਂ ਸਿਲਕ ਦਫਾ ਹਜ਼ਾਰ ਦਫਾ ਚਾਦਰ ਹਾਜ਼ਰ ਹੈ ਵਨ ਪੁੱਤਰ ਕੋ ਕਫਾਨ ਪਵਾਏ ਵਾ ਮੈਂ ਜਾਣਦੀਆਂ ਨਾ ਪਚਣ ਦੇ ਸਿਨ ਏਹਸਾਨ ਤੂੰ ਭੇਣ ਤਿਲਾ ਅੱਲਾ ਫਲਕ ਆਬੇਣ ਦੀ ਚਾਦਰ ਹਾਜ਼ਰ ਹੈ
ਵਨ ਪੁੱਤਰ ਕੋ ਕਫਾਨ ਪਵਾਏ ਵਾ ਮੈਂ ਜਾਣਦੀਆਂ ਨਾ ਪਚਣ ਦੇ ਸਨੋ ਅਹਿਸਾਨ ਤੂੰ ਭੇਣ ਤੇ ਲਾ ਜਿਹੜੇ ਰੋਵਣ ਦੀ ਨੀਅਤ ਤੇ ਆਖਰੀ ਮਿਸਰਾ ਸਮਝਾਏ ਕੱਲ ਸ਼ਾਮੀ ਆ ਕੇ ਲੁੱਟਨੇ ਸਨੋ ਮੈਂ ਦੇ ਸਰ ਤੂੰ ਪਾਕ ਰਿਦਾਏ ਅਕਬਰ ਕੋ ਤੈ ਕੋ ਕਫਨ ਦਿੱਤਾ ਤੇਰੇ ਪਾਲਣ ਵਾਲੀ ਮਾਂ ਨਾ ਕਰਾਂ ਲੱਗ ਦਫ ਹਜ਼ਾਰ ਦਫ ਗਰੀਬਾਂ ਦੀ ਗੁਰਬਤ ਕਰਾਉਂਦੇ ਆ ਕਦਾਂ ਨਾ ਥੱਕਣ ਵਾਲੇ ਲੋਗੋ ਕਰਬਲਾ ਦੀ ਜੰਗ ਜੰਗ ਨਾਈ ਜ਼ੁਲਮਾਈ ਬਾ ਕਾਨੂੰਨ ਆਈ ਬੇਕਾਨੂੰਨ ਆਈ ਏਡੀ ਜ਼ੁਲਮ ਭਰੀ ਤੇ ਤਿੱਖੀ ਜੰਗ ਆਈ ਉਭਰਦੇ ਤੇ ਸ਼ੁਰੂ ਥਾਈ ਲਾਹਦੇ ਤੇ ਮੁੱਕ ਗਏ ਜਵਾਨੀ ਤੂੰ ਸ਼ੁਰੂ ਹੋਈ ਜ਼ਾਇਫੀ ਤੇ ਮੁੱਕ ਗਈ ਅਜ਼ਾਨ ਤੂੰ ਸ਼ੁਰੂ ਹੋਈ ਸਜਦੇ ਤੇ ਮੁੱਕ ਮੈਂ ਨੌਕਰਾਂ ਅੱਲਾ ਭਲਾ ਕਰੀ ਮੈਂ ਨੌਕਰਾਂ ਹਜ਼ਾਰ ਦੋ ਮੈਂ ਏਡੀ ਜ਼ੁਲਮ ਭਰੀ ਜੰਗ ਆਈ ਉਭਰਦੇ ਤੇ ਸ਼ੁਰੂ ਹੋਈ ਲਾਹਦੇ ਤੇ ਮੁੱਕ ਗਈ ਇਸਲਾਮਾਬਾਦ ਵਾਲੇ ਦਾਵਾ ਨਹੀਂ ਅੱਜ ਦੀ ਅਤਾ ਕਰਦਾ ਲਫ਼ਜ਼ੇ ਪਿੰਨੀ ਹੋਈ ਖੈਰਾਤ ਚ ਲਫ਼ਜ਼ ਉਹ ਸੁਣਾਵਾ ਵਲਦੇ ਸਾਲ ਤੱਕ ਹੁਸੈਨ ਦੇ ਅਲੀ ਅਕਬਰ ਦੀ ਮੁਕਾਨ ਨਾ ਹੋਵੇ ਤਾਂ ਜ਼ਾਕਰੀ ਪਿੰਨੀ ਨਹੀਂ ਉਭਰਦੇ ਤੇ ਸ਼ੁਰੂ ਹੋਈ ਲਾਹਦੇ ਤੇ ਮੁੱਕ ਗਈ ਅਜ਼ਾਨ ਤੂੰ ਸ਼ੁਰੂ ਹੋਈ ਸਜਦੇ ਤੇ ਮੁੱਗ ਜਵਾਨੀ ਤੂੰ ਸ਼ੁਰੂ ਹੋਈ ਜ਼ਈਫੀ ਤੇ ਮੁੱਗ ਗਈ ਸਮਝ ਆਵੀ ਤਾਂ ਦੁਆ ਕਰੇ ਪੁੱਤਰ ਦੀ ਬਰਛੀ ਤੂੰ ਸ਼ੁਰੂ ਹੋਈ ਏ ਮਾਂ ਦੀ ਚਾਦਰ ਤੇ ਮੁੱਗ ਮੈਂ ਨੌਕਰਾਂ ਹੱਸ ਲੱਖ ਦੋ ਸੋਹਣੇ ਪੁੱਤਰ ਦਾ ਹੱਥ ਨਾ ਪਿਆ ਕਾਇਨਾਤ ਦੇ ਵੱਡੇ ਨਮਾਜ਼ੀ ਹੁਸੈਨ ਅਲੀ ਅਕਬਰ ਦੇ ਘੋੜੇ ਦਾ ਨਾਮ ਉਕਾਬ ਅਕਬਰ ਦੀ ਤਿਆਰੀ ਪਰਦਾਦਾਰਾਂ ਕਰਾਈ ਸ਼ਬੀਰ ਪੱਗ ਬਨਵਾਈ ਨਕ ਵਲਾਈ ਡੋਏ ਹੱਥ ਸਾਰ ਤੇ ਰੱਖ ਕੇ ਤੁਰ ਤੁਰ ਜਵਾਨ ਪੁੱਤਰ ਦੁਖੜਾ ਦੇ ਸੋਹਣੇ ਪੁੱਤਰ ਕੁਠੇ ਇਸ ਘੋੜੇ ਦੇ ਦੂਜੇ ਪਾਸੂ ਵੱਲ ਆਇਆ ਹੱਥ ਬੁਲੰਦ ਕਰਕੇ ਆਦੇ ਚਾੜਾ ਮੇਰੇ ਵਿਹੜੇ ਦਾ ਮੁਹੰਮਦ ਬੁਢੜਾ ਪਿਉ ਸਵਾਰ ਕਰਨ ਆਈ ਬੜੇ ਹੌਸਲੇ ਨਾਲ ਜ਼ੀਨਤ ਬੈਠੇ ਹਮ ਸ਼ਕਲੇ ਪੈਗੰਬਰ ਤੁਰਨ ਲੱਗੇ ਮੇਰੀ ਵੱਡੀ ਸੈਣ ਆਖੇ ਅਮਾਨ ਮੇਰੀ ਹਵਾਲੇ ਅੱਲਾ ਦੇ ਜਿਹੜੇ ਭੇਣੀ ਦੇ ਫਿਰਾ ਬੈਠੇ ਹੁਸੈਨ ਦੀ ਚਾਰ ਸਾਲਾਂ ਦੀ ਸਕੀਨਾ ਫੁੱਫੀ ਕੋਲ ਆਈ ਹੱਥ ਬੰਨ ਕੇ ਆਦੀ ਮੋਹਾਂ ਕੋ ਅਖੀਂਦੇ ਜੀਂਦਾ ਪਿਆ ਵੈਨ ਬੀਬੀ ਆਦੀ ਸਕੀ ਨਾਰਾਜ ਕਦੇ ਖਿੰਜੀਂਦਾ ਨਹੀਂ ਵਲਣਾ ਹੱਥ ਬੰਨ ਕੇ ਆਦੀ ਹੀ ਨਹੀਂ ਵਲਣਾ ਤਾਂ ਮੈਂ ਕੋਈ ਇਜਾਜ਼ਤ ਦੇ ਸੈਣ
آدھی کن وینی آدھی سجاد کو جگہنی تھوڑا جیندے پھرا ایک بے دے گالت بہاں تپا گی دوری حسین دی تصیدی اتھا یہ جتھا ماں بیٹھی آئی ہاتھ بان کے آدھی اماں میرے وال کھول بی بی آدھی میرے ساری تے مٹی پا میرا بھرا مرن پیا ویندے ماں وال کھولن سکینہ دوڑ جلیے خیمے دے در تے آئیے جتھاں بیمار بھرا ستا پیا پیراں دیاں تلیاں چم کے آدھی آنکھی کھول لوٹ پائے گئی بی بی آدھی تے کو نیندراں یاد جوان بھرا موت دو ٹریا ویندے باقر دی ماں کو جوانی دا مان آئی میں کو قیدی سمیت کے نس جگائے ماتے سارا کیا دیا ان ناک تیرے پیران دیا تلیاں چمنے چمنے رجدان سیادہ دے میرا بھرا کت پہنچ گئے محمد باقر آدے دے کھایا چھےوی کنا تو ہن پیا تپ دے اجادہ دے کو ملنے سیادہ دے باقر بھاج پو چاچے کرو کوکو آنکھ میرا قیدی پیو سدین دے ہی روکے آدھے باکر دی ماں میں ٹرنا سکدا میں کڈو آسے چاد سین آسے چاد تین سجاد دی کیڑی حالاتے کہلے سجے جھندے کہلے کھبے جھندے دائی کنا دلار حلا اکبر تے کو جنگ دے شوکن کانڈ پچھو دیکھ قرآن جھنداند اوہلے سجاد آداند آتا ہے تا میریاں تلیاں چمین میں کوئی سینہ چمائی وانو عویر بھراواں ایک بے کو گالا ہے سجاد آدے ٹروان اکبر ٹرے میں ویچا پڑھا تیرا دل نہ دکھا کائنات دے مخدوم دا پتر آئی ان دی شادی آئی کانڈی ایک ملک دے نائن ہر ملک دے کانڈی جمائن راشت نہ ودے ایک شام اچو کانڈی آئے جائیں پہلے پہلے سیرا پوائے جائیں سیرے دا سینے آلا پھو دا وزنی آزین تے نہیں بیٹھا جھک دی جاتے آدھے گھوڑا ٹر جل خیمے آدھے نیڑے جل میں جوانا تے میرا بڑھڑا پی ہوئے منہ تلا جتنا بھج سکدیں دوڑ کے میں کو خیمے آدھے نال جل لہا حیوان آدھے سردار اتنی منت کیوں کریں دیں سخی دا پترا دے منتی واسطے کرے نا نیڑے جو لے سے میرا بڑھڑا پی ہوئے متا چینے آ اوکھا تھی ہوئے لاندھی جاتے حکل ماری اس بابا میں لہندا پی شبیر کمر تے ہاتھ رکھ کے مٹی تو اٹھے اکبر والا نہ تھی میں مائی آندا پی بھین پوچھے کیا ہویا شبیر آدے میرا اکبر مویا بی بی آدھی میں نال جلہ سواگ ہی نہ ہوں حسین بھین دو دیکھ کے آدھے جدہ حاجرہ دا پتر کسن واسطے گیا تو در تو بہر نہ ہی گئی میں دو دیکھ میں حسین آن جیڑی حالت چے میں جیندہ ملے سا میرا وعدے دور پہ حسین میدان چاہے سامنے ڈٹھے ایک فقیر ہے جڑا کاسا سارے مرے کئی کئی ویلے بڑھی ہوئی کوکاں دیے ہائے جوان سیادہ دے فقیر کوئی جوان ونجائی حیران تھی کیا دے یوسف تو زیادہ سونا آئی سیادہ دے کئی بھائی نشانی آدھے تازی مس پہلان دی آئی شبیر آدھے تین ڈٹھی آئی فقیر آدھے سخی دا پترا میں آکھے چہرے دی زیارت کرا منہ تو برکے ہٹائے نس داڑی ہنجواں نال پسی ہوئی
ਕਹਿ ਕਹਿ ਲੈ ਮਦੀਨੇ ਤੋਂ ਦੇਖ ਕੇ ਆ ਜਾ ਸੁਗਰਾ ਤੇਦਾ ਹੀ ਵਾਦਾ ਗੇ ਫਿਰਾ ਤੇ ਮੌਤ ਆ ਗਈ ਏਈ ਕਈ ਬਈ ਨਿਸ਼ਾਨੀ ਸਮਾਂ ਦੇ ਘੋੜੇ ਦਾ ਸਵਾਰ ਸਯਾਦਾ ਦੇ ਕਈ ਬਈ ਨਿਸ਼ਾਨੀ ਫਕੀਰ ਹੱਥ ਬਣ ਕੇ ਆਦੇ ਨਿਸ਼ਾਨੀਆਂ ਜੋ ਪੁੱਛਦੇ ਤੇਦਾ ਕਿਆ ਲੱਗਦਾ ਈ ਸਯਾਦਾ ਦੇ ਮੈਂ ਤੋ ਦੇਖ ਮੈਂ ਗਰੀਬ ਦਾ ਪੁੱਤਰ ਆਈ ਫਕੀਰ ਕਦਮਾਂ ਤੇ ਜਾਣ ਕੇ ਆਦੇ ਪੁੱਤਰ ਜੋ ਹਾਵੀ ਪਿਆਰਾ ਨਾਵੀ ਸਯਾਦਾ ਦੇ ਫਕੀਰ ਰੁਆ ਨਹੀਂ ਪਿਆਰਾ ਆਈ ਨਿਭਦੀ ਨਾਈ ਹੱਥ ਬਣ ਕੇ ਆਦੇ ਕਿਉਂ ਨਾਵੀ ਨਿਭਦੀ ਸਯਾਦਾ ਦੇ ਦੀਨ ਨਾਈ ਬਚਦਾ ਹੱਥ ਬਣ ਕੇ ਆਦੇ ਤੂੰ ਜੋ ਦੀਨ ਬਚਾਉਣਾ ਹੈ ਤੇਰਾ ਨਾਂ ਹੁਸੈਨ ਤਾਂ ਨਹੀਂ ਸਯਾਦਾ ਦੇ ਦੌੜ ਕੇ ਆ ਮੈਂ ਕੋ ਪੁੱਤਰ ਸਦੇਂ ਦੇ ਅੱਗੂ ਸ਼ਬੀਰ ਪਿੱਛੂ ਫਕੀਰ ਫੌਜਾਂ ਚ ਗੁਜ਼ਰਦਾ ਹੈ ਹੁਸੈਨ ਸਾਹਮਣੇ ਸੋਹਣੇ ਪੁੱਤਰ ਕੋ ਤੜਫਦਾ ਦਿੱਠੇ ਪੁੱਤਰ ਦੀ ਲਾਸ਼ ਤੇ ਆ ਕੇ ਸ਼ਬੀਰ ਕੰਡ ਕੀ ਜਿਹੜੇ ਮਜਲਿਸ ਦਾ ਮਕਸਦ ਸਮਝੇਂਦੇ ਹੋ ਮੈਂ ਤਾਂ ਦਿਖਾਏ ਫਕੀਰ ਅੱਗੂ ਵਾਲਾ ਹੈ ਹੱਥ ਬਣ ਕੇ ਆਦੇ ਉਹਨੂੰ ਆਦੇ ਮੈਂ ਦੇ ਉਹਨੂੰ ਆਦੇ ਪਿਆਰ ਹੈ ਉਹ ਸਾਹਮਣੇ ਦੇਖ ਸੀਨੇ ਤੇ ਹੱਥ ਰੱਖ ਕੇ ਤੜਫਦਾ ਪੇ ਲਾਸ਼ ਤੇ ਕਿਉਂ ਨੀ ਵਹਿੰਦਾ ਸਯਾਦਾ ਦੇ ਫਕੀਰ ਤੂੰ ਜਵਾਨ ਦੋਵਾਂ ਆਦੇ ਤੂੰ ਕਿਉਂ ਨੀ ਵਹਿੰਦਾ ਸ਼ਬੀਰ ਆਦੇ ਮੈਂ ਆਪਣੀ ਮਰਜ਼ੀ ਤੂੰ ਨਾ ਵਹਿੰਦਾ ਜਿਤਨੇ ਤੱਕ ਖੈਮੇ ਆਈ ਮੈਦਾ ਉਣੂ ਦੇ ਪੁੱਛਦਾ ਖਣਾ ਲਾਸ਼ ਤੇ ਵੰਨਾ ਯਾ ਨਾ ਮੈਂ ਕੋ ਮਿੰਬਰ ਦੀ ਕਸਮ ਮੈਂ ਕੁਦਰਤ ਦੀ ਆਵਾਜ਼ ਆਈਏ ਜਿਬਰੀਲ ਵੰਨ ਹੁਸੈਨ ਕੋ ਸਯਾਦਾ ਦੇ ਉਂਦੇ ਪੁੱਛਦਾ ਖਣਾ ਲਾਸ਼ ਤੇ ਵੰਨਾ ਯਾ ਨਾ ਖੁਦਾ ਦਾਰ ਸ਼ਾਲੇ ਮਾਲਿਕ ਦੀ ਆਵਾਜ਼ ਆਈਏ ਜਿਬਰੀਲ ਜਲਦੀ ਵੰਨ ਮੇਰੇ ਹੁਸੈਨ ਕੁਆਕ ਸ਼ਹੀਦ ਸਮੇਤ ਕਰੋ ਪਿੰਡੀ ਵਾਲਿਓ ਜਿਹੜੇ ਜਵਾਨ ਔਲਾਦਾਂ ਦੇ ਪਿਓ ਬੈਠੇ ਹੋ ਮੈਂ ਤਾਂ ਦਿਖਾਏ ਝੁਕਦਾ ਝੁਕਦਾ ਸਰ ਝੋਲੀਏ ਪਾਏ ਮੱਥਾ ਹੀ ਚੁੰਮਦਾ ਬੈਠੇ ਤੇ ਰੋਂਦਾ ਬੈਠੇ ਆਦੇ ਅੱਖੀ ਖੋਲ ਮੈਂ ਤਾਂ ਦੇਖ ਬੇ ਵਤਨ ਪਿਓ ਮਿਲਣ ਆਈ ਸਯਾਦਾ ਦੇ ਜਵਾਬ ਦੇ ਬੁਢੜਾ ਪਿਓ ਗੁਲੇਂਦਾ ਵਧੇ ਈ।